हेलो जी, सत श्री अकाल सारिआं नूं। ते अज एक बहुत ही नवीं जगह ते गए हां, सेंट आर्नॉड्स। ये तकरीबन 4.5 घंटे की ड्राइव आ क्राइस्टचर्च तो। ते ये पैंदा गा नेल्सन नैशनल पार्क दे विच। इत्थे असीं ट्रैकिंग करन आए हां। ते तकरीबन 12 किलोमीटर अंदर जाना पहाड़ दे, ते 12 किलोमीटर फिर वापस आने लगना, ते रात अंदर ही रहांगे उत्थे हट ते। ते असी जाना जी एंजलस हट ते रॉब ट्रेजर रूट राही। 6 घंटे लगते 12 किलोमीटर। असी इत्थे आए द मूमेंट, इत्थों 2 किलोमीटर पहाड़ के उपर चढ़ांगे। ये सब तो औखा राह गा। ते फिर अगे होंदे हुए पहाड़ तो तुंदी इत्थे रात रहांगे, तो अगले दिन इधर दी वापस आवांगे। चलो तुहानूं ट्रैक दिखाउणे आ, राह दिखाउणे आ, व्यू दिखाउणे आ, किन्ना औखा किन्ना सौखा, तो हट किद्दां दी रहण लई, ये सारा कुछ तुहानूं दिखावांगे रस्ते दे विच। मैं तो अंग्रेज साहब जी हाँ, तो नाल फैमिली भी हैगी आ, पर ये वापस चले जाणगे उत्थे मोटल च रहणगे। हेडफोन यार चक्का का नाम है, दो चक्का माना मेरा। किन्ने होगा, किन्ने किलो दा भार है ये? कोई गल नहीं, दम दुम लेंदे जावांगे। ते पहले 2-3 किलोमीटर औखे आ। ਇਹਨਾਂ ਦੀ ਇੱਥੇ ਆ ਕੇ ਬ੍ਰੇਕ ਲੱਗ ਗਈ, ਇੱਥੋਂ ਤੁਰੇ ਆ ਦੇਖੋ, ਇਹ ਇੱਥੇ ਆ ਕੇ ਬ੍ਰੇਕ ਲੱਗ ਗਈ ਇਹਨਾਂ ਦੇ। ਅਜੇ ਇਹਨਾਂ ਨੇ ਕਿੰਨੇ ਕਿਲੋਮੀਟਰ ਕਰਨਾ ਥੱਲੇ? ਮੱਛਰ ਐਡਾ ਐਡਾ 6 ਘੰਟੇ। ਇਹ ਐਂਟਰੀ ਆ ਜੀ ਟਰੈਕ ਦੀ, ਤੇ ਪੈਂਚੁਗ ਟਰੈਕ ਟਰੈਕ ਜਾਣਾ। ਹਾਂਜੀ, ਇਹ ਚੜ੍ਹਾਈ ਆ ਸਾਰੀ। ਪਹਿਲੇ 2-3 ਕਿਲੋਮੀਟਰ ਮੈਂ ਪਹਿਲਾਂ ਵੀ ਦੱਸ ਚੁੱਕਿਆ, ਹਜੇ ਤਾਂ ਐਵਰੇਜ ਚੜ੍ਹਾਈ ਆ, ਅੱਗੇ ਤੁਹਾਨੂੰ ਦੱਸਦੇ ਹਾਂ ਫਿਰ ਜਿਉਂ ਜਿਉਂ ਔਖੀ ਹੁੰਦੀ ਹੋਊ। ਵੈਸੇ ਟਰੈਕ ਵਧੀਆ ਕਲੀਨ, ਅਤੇ ਇਹ ਨਹੀਂ ਹੈਗਾ ਵੀ ਪੱਥਰ ਪੁੱਥਰ ਨੇ, ਐਜ਼ ਆ ਮੂਵਮੈਂਟ ਸਟਾਰਟਿੰਗ 'ਤੇ, ਅਤੇ ਸਾਫ ਟਰੈਕ ਆ। ਅਜੇ 500 ਮੀਟਰ ਚੜ੍ਹੇ ਹਾਂ, ਅਤੇ ਚੜ੍ਹਾਈ ਸਟੀਪ ਬਹੁਤ ਆ ਗਈ ਤਾਂ ਕਰਕੇ ਥੋੜ੍ਹਾ ਜ਼ੋਰ ਵੱਧ ਲੱਗਦਾ, ਅਤੇ ਬਾਬੇ ਦੇ ਵੀ ਤਰਾਹ ਨਿਕਲੇ ਪਏ ਆ। ਸਹੀ ਆ, ਸੱਟਾ ਕੰਮ ਐ, ਪੂਰੀ ਸਟੀਪ ਆ ਚੜ੍ਹਾਈ। ਰੁਕ ਜਾ ਮਾੜਾ ਜਾ, ਉਹ ਕੈਂਪਰਮੈਨ ਦੇਖਦੀ ਆ, ਉੱਥੋਂ ਆਏ ਆ, ਉਹ ਸਾਡਾ ਹੀ ਮੈਂਬਰ ਫਿਰਦਾ। ਇਹ ਐਡੀ ਦੂਰ ਆ, ਆਪਣਾ ਹੀ ਆ, ਉਹ ਸ਼ਹਿਰ ਆ ਉਹ ਸੈਂਟ ਔਰਗਿਆ, ਕੀ ਨਾਂ ਸੀ ਨਾ ਹੀ ਭੁੱਲ ਗਿਆ ਮੈਂ, ਆਰਗਸ, ਸੈਂਟ ਆਰਗਸ। ਅਤੇ ਪਰਿਵਾਰ ਉੱਥੇ ਰਹੂਗਾ ਮੋਟਲ 'ਚ। ਹਾਂ ਜੀ, ਚੜ੍ਹਾਈਆਂ ਜਾਰੀ ਨੇ, ਧੁੱਪ ਬਹੁਤ ਤੇਜ਼ ਸੀ, ਅਤੇ ਫਿਰ ਤੈਨੂੰ ਪਤਾ ਆਪਣੇ ਕੋਲ ਤਾਂ ਭਰਨੇ ਹੀ ਹੁੰਦੇ ਆ, ਭਰਨੇ ਬੰਨੇ। ਉੱਧਰ ਬਾਬਾ ਵੀ ਡਾਕੂ ਬਣਿਆ, ਅੰਗਰੇਜ਼ ਸਾਹਿਬ ਜੀ ਵੀ ਡਾਕੂ ਬਣੇ ਫਿਰਦੇ ਆ। ਡੇਢ ਕਿਲੋਮੀਟਰ ਆ ਗਏ ਹਾਂ, ਅਤੇ ਸਟਰਗਲ ਜਾਰੀ ਆ। ਜਿਹੜੇ ਸਾਡੇ ਪਿੱਠੂ ਡੰਗੇ ਪਿਆ, ਇਹ ਤਕਰੀਬਨ 10-15 ਕਿਲੋਮੀਟਰ ਦੇ ਕਿਲੋ ਦੇ ਵਿੱਚ ਵਿੱਚ ਹੋਣਗੇ, ਅਤੇ ਤੋਲਿਆ ਨਹੀਂ ਵਜਨ, ਪਰ ਇੰਨੇ ਕੁ ਹੋਣਗੇ, 10 ਤੋਂ ਵਾਧਾ 15 ਤੋਂ ਥੱਲੇ ਆ, ਕਿਉਂਕਿ ਸਾਰਾ ਜ਼ਰੂਰੀ ਦਾ ਸਮਾਨ ਨਾਲ ਜ਼ਰੂਰੀ ਆ, ਖਾਣੇ ਪਾਣੇ ਤੋਂ ਲੈ ਕੇ ਸੌਣ ਦਾ, ਕਿਉਂਕਿ ਉੱਥੇ ਕੁਛ ਵੀ ਨਹੀਂ। ਜਿਹੜੇ ਟਰੈਕ 'ਤੇ ਅਸੀਂ ਜਾ ਰਹੇ ਹਾਂ, ਇਹ 'ਤੇ ਪਾਣੀ ਵੀ ਨਹੀਂ ਮਿਲਦਾ 12 ਕਿਲੋਮੀਟਰ 'ਚ,
ਤਾਂ ਕਰਕੇ 2-3 ਲੀਟਰ ਪਾਣੀ ਵੀ ਜ਼ਰੂਰੀ ਹੈ ਨਾ। ਓ ਤਕਰੀਬਨ 2 ਕਿਲੋਮੀਟਰ ਬਾਅਦ ਹੁਣ ਵਧੀਆ ਸਾਂ ਆਈ ਆ ਤੇ ਆਈ ਥਿੰਕ ਅੱਗੇ ਟਰੈਕ ਸਾਂ ਦੇ ਵਿੱਚ ਹੀ ਆ ਹੋਪ ਸੋ। ਪਰ ਪਹਾੜ ਦੇ ਟੌਪ ਤੇ ਜਾ ਕੇ ਉੱਥੇ ਦਰਖਤ ਨਹੀਂ ਹੈਗੇ ਅੱਜ ਕੇ ਬਾਬਾ ਜੀ ਅੰਗਰੇਜ਼ ਸਿੰਘ ਜੀ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਆ ਹਾਰਾਂ ਗੁਰਾਣਾ ਦੇ ਸ਼ਬਦ ਹੈ ਨਹੀਂ ਸਾਡੀ ਕਿਤਾਬ 'ਚ ਇਹ ਗੱਲ ਸਹੀ ਹੈ। ਫਾਈਨਲੀ ਮਾਊਂਟੇਨ ਦੇ ਨੀਅਰਲੀ ਟੌਪ 'ਤੇ ਪਹੁੰਚ ਚੁੱਕੇ ਹਾਂ ਅਤੇ ਇਹ ਤਕਰੀਬਨ 3 ਕਿਲੋਮੀਟਰ ਤੁਰ ਕੇ ਆਏ ਹਾਂ ਅਤੇ 77 ਮਿੰਟ ਦੇ ਵਿੱਚ ਆਲਮੋਸਟ 1.5 ਘੰਟੇ 'ਚ ਕਿਉਂਕਿ ਸਾਰਾ ਅਪਹਿਲ ਸੀਗਾ ਥੋੜ੍ਹਾ ਹਾਰਡ ਸੀ ਪਰ ਹੁਣ ਇੱਥੇ ਬਹਿ ਕੇ ਦਮ ਲਾਵਾਂਗੇ ਵਿਊ ਸੋਹਣਾ ਗਾ ਅਤੇ 5-10 ਮਿੰਟ ਬਹਿ ਕੇ ਪਾਣੀ ਧਾਣੀ ਪੀ ਕੇ ਫਿਰ ਅੱਗੇ ਤੁਰਦੇ ਹਾਂ। ਹਾਂ ਵਿਊ ਇੱਥੋਂ ਸੇਮ ਲੇਕ ਹੀ ਆ ਇਹ ਨਾਲ ਹੀ ਇੱਥੇ ਇੱਧਰ ਜੈਗ ਜੈਗ ਕਰਦੇ ਉੱਪਰ ਨੂੰ ਆਏ ਹਾਂਗੇ ਉਹ ਜਿਹੜਾ ਵਾਈਟ ਰਾਹ ਦਿੰਦਾ ਉੱਥੋਂ ਦੀ ਗੱਡੀ 'ਤੇ ਆਏ ਸੀ। ਬਾਬਾ ਥੋੜ੍ਹਾ ਅੰਗਰੇਜ਼ ਜੀ ਲੇਟ ਹੋ ਗਏ ਸੀਗੇ ਹੁਣ ਪਹੁੰਚੇ ਆ ਇਹ ਥੋੜ੍ਹੇ ਸੈਂਸਿਟਿਵ ਜ਼ਿਆਦਾ ਨੇ ਕਿਉਂਕਿ ਸਨਸਕ੍ਰੀਨ ਘਰੇ ਭੁੱਲਿਆ ਏ ਅਤੇ ਕਹਿੰਦੇ ਹੁਣ ਮੂੰਹ ਮੰਨ ਕੇ ਰੱਖਣਾ ਕੱਲ੍ਹ ਨੂੰ ਇੰਡੀਆ ਜਾਣਾ ਗਾ ਵਿਆਹ ਕੋਈ ਕਰਾਉਣਾ ਐਵੇਂ ਕਹਿਣ ਨਾ ਵੀ ਮੁੰਡਾ ਕਾਲਾ ਗਾ ਹਾਂਜੀ 5-7 ਕੁ ਮਿੰਟ ਦਮ ਲੈ ਕੇ ਅਤੇ ਦੁਬਾਰੇ ਫਿਰ ਚਾਲੇ ਪਾਤੇ ਆ ਅਤੇ ਬਸ ਆਪ ਪੋਲਾਂ ਨੂੰ ਫੋਲੋ ਕਰਨਾ ਇਹਨਾਂ ਨੂੰ ਫੋਲੋ ਕਰਦੇ ਤੁਰਿਆ ਜਾਣਾ ਦਿਖਾਉਣੇ ਅੱਗੇ ਜਾ ਕੇ ਕੀ ਬਣਦਾ ਮੱਛਰ ਜਿਹਾ ਬੜਾ ਹੈਗਾ। ਹਾਂਜੀ ਆਹ ਪਹਿਲੀ ਹੱਟ ਹੈਗੀ ਇੱਥੇ ਇਹ ਹੱਟ ਇੱਦਾਂ ਵੀ ਇਨਕੇਸ ਵੈਦਰ ਖਰਾਬ ਹੋ ਜਾਵੇ ਕਿਉਂਕਿ ਪਹਾੜੀ ਦੇ ਬਿਲਕੁਲ ਉੱਤੇ ਆ ਜੇ ਹਵਾ ਚੱਲਦੀ ਆ ਬਹੁਤ ਜ਼ਿਆਦਾ ਤੇਜ਼ ਮੀਂਹ ਕਣੀ ਆ ਜਾਂਦਾ ਤਾਂ ਤੁਹਾਡੇ ਕੋਲ ਆਪਸ਼ਨ ਆ ਤੁਸੀਂ ਇੱਥੇ ਸਟੇਅ ਕਰ ਸਕਦੇ ਹੋ ਐਮਰਜੈਂਸੀ ਸਟੇਅ ਪਰ ਜੇ ਵੈਦਰ ਠੀਕ ਆ ਜਿਵੇਂ ਹੋਣਾ ਤਾਂ ਕੀਪ ਟਰੈਕਿੰਗ ਉਹ ਪਹਾੜੀ ਦੇ ਉੱਤੇ ਜਾਣਾ ਟਰੈਕ ਕਰਦੇ ਨੇ ਗੇਜਾ ਗੇਜਾ ਸਿੰਘ ਜੀ ਇਹ ਗੁੱਡ ਨੇ ਸਾਰੇ ਵਧੀਆ ਮੌਜਾਂ ਕਰਦੇ ਨੇ ਆਪਾਂ ਹੀ ਧੱਕੇ ਖਾਂਦੇ ਹਾਂ ਇਹ ਵਧੀਆ ਚੀਜ਼ ਹੈ ਇਹ ਐਕਸਪੀਰੀਅੰਸ ਵਧੀਆ ਹੈਗਾ ਕਰੋ ਪਰ ਸਭ ਕੁਛ ਪਹਿਲਾਂ ਕਨਫਰਮ ਕਰਕੇ ਆਓ ਚੈੱਕ ਕਰਕੇ ਆਓ ਕੀ ਚਾਹੀਦਾ ਕੀ ਨਹੀਂ ਚਾਹੀਦਾ ਕਿਉਂਕਿ ਛੋਟੇ ਟਰੈਕਾਂ 'ਤੇ ਥੋੜ੍ਹੀ ਜਿਹੀ ਟਰਾਈ ਕਰੋ ਜੇ ਤੁਸੀਂ ਸਿੱਧੇ ਵੱਡੇ ਟਰੈਕ 'ਤੇ ਆਉਣੇ ਹੋ ਤਾਂ ਤੰਗ ਹੋਣ ਵਾਲੀ ਗੱਲ ਆ ਆਹ ਹੱਟ ਆ ਗਈ ਅੰਦਰ ਨਹੀਂ ਜਾਂਦੇ ਹੁਣ ਅੰਦਰ ਦੇਖ ਲੈਂਦੇ ਹਾਂ ਓਕੇ ਇਹ ਐਮਰਜੈਂਸੀ ਸਟੇਅ ਵਾਸਤੇ ਆ ਕਾਫੀ ਸਾਫ ਸੁਥਰਾ ਓਕੇ ਸਕੀਇੰਗ ਵੀ ਹੁੰਦੀ ਹੈ ਇੱਥੇ 1950 ਠੀਕ ਹੈ 57-53 ਆਹ ਵੀ 53 ਕਾਫੀ ਪੁਰਾਣਾ ਟਰੈਕ ਆ ਇਹ ਹੁਣ ਇਸ ਟਾਈਮ ਅਸੀਂ ਇੱਥੇ ਹਾਂ ਰਿਲੈਕਸਿੰਗ ਹੱਟ ਅਤੇ ਇੱਥੋਂ ਤੁਰ ਕੇ ਆਹ ਜਿਗ ਜੈਗ ਵਾਲਾ ਰਸਤਾ ਇੱਥੇ ਆਏ ਹਾਂ ਹੁਣ ਆਹ ਅੱਗੇ ਵਾਲਾ ਰਸਤਾ ਸਟਰੇਟ ਜਾਣਾ ਗਾ ਇਹ ਇੰਜਲਸ ਹੱਟ 'ਤੇ ਇਹ ਲੰਮਾ ਰਾਹ ਗਾ ਪਰ ਉਹਦੇ ਜਿੰਨਾ ਹਾਰਡ ਨਹੀਂ ਹੈਗਾ ਸਫਾਈ ਵਧੀਆ ਸਾਫ ਸੁਥਰਾ ਇੱਥੇ ਅੰਦਰ ਅਤੇ ਚਲੋ ਅੱਗੇ ਦਿਖਾਉਣੇ ਕੀ ਆ ਬੂਹਾ ਮਾਰ ਦਈਏ ਹੈਲੋ ਜੀ ਹੁਣ ਅਸੀਂ ਆਹ 9 ਕਿਲੋਮੀਟਰ ਵਾਲਾ ਟਰੈਕ ਜਾਣਾ 4.5 ਘੰਟੇ ਇੰਜਲਸ ਹੱਟ ਅਤੇ ਸਟਰੇਟ ਉੱਪਰ ਨੂੰ ਜਾਊ ਪਹਾੜੀ 'ਤੇ ਬਾਬਾ ਸਨਸਕ੍ਰੀਮ ਬਾਰੇ ਪੁੱਛ ਰਿਹਾ ਜੇ ਉਹਦੇ ਕੋਲ ਸਨਸਕ੍ਰੀਮ ਹੋਵੇ ਜਿਹੜੀ ਬੇਬੇ ਤੋਂ ਅੰਗਰੇਜ਼ ਸਿੰਘ ਜੀ ਕਰੀਮ ਪੁੱਛ ਰਹੇ ਸੀ ਉਹਨਾਂ ਨੇ ਕਰੀਮ ਦੇ ਦਿੱਤੀ ਤੀ ਅਤੇ ਚੰਗੀ ਦਿੱਤੀ ਹੋਈ ਚੰਗੀ ਬਾਹਾਂ ਬੂਹਾਂ ਦੇ ਮੂੰਹਾਂ ਮਾਹਾਂ ਦੇ ਮਾਲੀ ਅਤੇ ਗੇਜਾ ਸਾਹਿਬ ਜੀ ਦਾ ਜਾਂ ਚਿੱਟਾ ਚਿੱਟਾ ਹੀ ਹੋਵੇ ਜੀ ਅਤੇ ਉਹਨੇ ਇਹ ਵੀ ਕਿਹਾ ਕਹਿੰਦੀ ਵੀ ਟਰੈਕ ਅੱਗੇ ਜੇ ਹੈ ਨਾ ਵੈਦਰ ਖਰਾਬ ਹੋ ਜਾਂਦਾ ਤਾਂ ਟਰੈਕ ਅੱਗੇ ਲੱਭਣਾ ਬਹੁਤ ਔਖਾ ਗਾ ਅਤੇ ਤੁਸੀਂ ਸਟੱਕ ਹੋ ਸਕਦੇ ਹੋ ਇਸ ਲਈ ਵੈਦਰ ਖਰਾਬ ਹੋਣ ਤੋਂ ਪਹਿਲਾਂ
निकल जाओ, हट ते पहुंच जाओ, क्योंकि जो बदलवाई होगी नेरा हो गया, अगे तिखे पत्थर ने तिलकमिया, उते मार्किंग नहीं हैगी ट्रैक की, तो इसलिए कहिंदी डू क्विक एंड सेफ। व्यू बहुत सोहना क्योंकि बिल्कुल टॉप आ हिल दी, तो वो उपर जमा चढ़ना, इतने फिर चढ़ाई आ गई जोर लगू, पर व्यू इन्ना सोहना कि कोई अंत ही नहीं है। चारे पासे पहाड़ी दिखते हैं, तो हवा भी इतने चलन लग गई क्योंकि उच्चे आ गए। आ गोरियां दे काम, मैं लगता इतने पत्थर लिया के छिटी जाते, ढेर लाई जाते, जेड़ा आता एक पत्थर छिट दिंदा। बाबा जी अंग्रेजी तुम भी एक पत्थर छिटो इतने, नहीं नहीं सही है, अगली बारी आ गए पत्थर लभांगे, वह उपर चढ़ना जी। चलो वीडियो बड़ी लंबी हो जानी है जी, इस वीडियो नूं इत्थे बंद कर दें, बाकी अगली वीडियो च स्टीप चढ़ाई आ, आ थले सारी रोड मारिया, पैर तलकिया ते गया, डिसीजन टाइम आ, इत्थे हजे इधर भी खाई आ, इधर भी खाई आ, ते चोटी आ हुण जिहड़ी फतेह करनी आ, सौंदा ना बणिया गल।